ਹੁਣ ਤੁਸੀਂ ਉਹ ਪਰਲੀ ਵੀ ਇੰਨੀ ਕੁ ਖੁੱਲ ਜਾਏਗੀ। ਚਲੋ ਇਧਰਲੀ ਸਾਈਡ ਖੋਲ ਦਿਓ ਫਿਰ ਇੰਨੀ। ਤਾਰ ਲੈਣਾ ਮੈਂ ਇਹਦੀਆਂ, ਆਹ ਨਾਲ ਬਣਾ ਦਿੱਤਾ ਜੀ ਇਹਦਾ ਤਾਰ ਇਕੱਠੀ ਕਰਨ ਵਾਸਤੇ। ਫਿਰ ਕੀ ਲਾਤੀ ਹੈ, ਆਹ ਇਨਵੈਲਟਰ ਆ ਜੀ ਇਹਦੀ। ਮਤਲਬ ਕਿੰਨੇ ਦੀ ਕੰਪੈਸਿਟੀ ਹੈ ਮੋਟਰ ਚਲਾਉਣ ਦੀ? 25 ਤੋਂ ਉੱਤੇ ਵੀ ਹੈ? 35-40 ਤੱਕ ਇਹਦੀ ਕੰਪੈਸਿਟੀ ਹੈ ਚਲਾਉਣ ਦੀ। ਅੱਛਾ ਜੀ, ਉੱਤੇ ਥੱਲੇ ਕਰਨ ਵਾਸਤੇ ਇਹਨੂੰ ਗਾਈਡ ਕਰਨਾ ਸਹੀ ਤਰੀਕੇ ਨਾਲ। ਫੁੱਲ ਟਰਾਲੀ 48 ਪਲੇਟਾਂ ਵਾਲੀ, 545 ਵਾਟ ਦੀ ਪਲੇਟ ਆ ਅਤੇ 48 ਪਲੇਟਾਂ ਲੱਗੀਆਂ ਹੋਈਆਂ ਵਾ ਅਤੇ ਇਹਦੇ 7-8 ਦਾ ਪੱਖਾ ਜਿਹੜਾ ਨਾ ਉਹ ਵੀ ਬਿਹਤਰੀਨ ਪਾਣੀ ਕੱਢੇਗਾ 25 ਦੀ ਮੋਟਰ 'ਤੇ, ਅਤੇ ਉਹਦਾ ਰਿਵਿਊ ਤੁਹਾਨੂੰ ਕਰਾਉਂਦੇ ਹਾਂ। ਆਹ ਜੀ ਟਰਾਲੀ 48 ਪਲੇਟਾਂ ਦੀ, 4 ਲੈਣਾ ਮੈਂ ਇਹਦੀਆਂ, 4 ਰੇਲਿੰਗਾਂ ਇਹਦੀਆਂ, 2 ਇੱਕ ਸਾਈਡ 'ਤੇ 2 ਇੱਕ ਸਾਈਡ 'ਤੇ। ਅਤੇ ਆਹ ਨਾਲ ਬਣਾ ਦਿੱਤਾ ਜੀ ਇਹਦਾ ਤਾਰ ਇਕੱਠੀ ਕਰਨ ਵਾਸਤੇ। ਫਿਰ ਕੀ ਲਾਤੀ ਇਹਨੂੰ, ਇੱਕ ਟਾਪ ਲੈਂਗ ਇੱਥੇ ਲਾਤੀ ਇਹਦੀ ਕਿ ਇਹਦਾ ਬੈਲੈਂਸ ਨਾ ਖਰਾਬ ਹੋਵੇ, ਅਤੇ ਇੱਕ ਉਹ ਲਾਈ ਆ ਅਤੇ ਇੱਕ ਉਹ ਅਗਲੀ ਸਾਈਡ 'ਤੇ ਲਾਤਾ ਇਹਦਾ। ਟਰਾਲੀ ਹੈਗੀ ਲੈਂਥ ਹੈਗੀ ਬਹੁਤ ਜ਼ਿਆਦਾ ਇਹਦੀ, ਸਾਈਡਾਂ 'ਤੇ ਜੈਕ ਵੀ ਲਾ ਦਿੱਤੇ ਆ ਦੋਵਾਂ ਸਾਈਡਾਂ 'ਤੇ, ਅਤੇ ਟਾਇਰ ਵੀ 0 ਆ, 2-2 ਟਾਇਰ ਆ। ਆਹ ਇਨਵੈਲਟਰ ਆ ਜੀ ਇਹਦੀ। ਮਤਲਬ ਕਿੰਨੇ ਦੀ ਕੰਪੈਸਿਟੀ ਹੈ ਮੋਟਰ ਚਲਾਉਣ ਦੀ? 25 ਤੋਂ ਉੱਤੇ ਵੀ ਹੈ? 35-40 ਤੱਕ ਇਹਦੀ ਕੰਪੈਸਿਟੀ ਹੈ ਚਲਾਉਣ ਦੀ। ਇੱਕ ਇਹਨਾਂ ਨੇ ਆਹ ਲਾਤਾ ਜੀ ਸਿਸਟਮ ਕੰਟਰੋਲ ਕਰਨ ਵਾਸਤੇ ਟਰਾਲੀ ਨੂੰ। ਅੱਛਾ ਜੀ, ਉੱਤੇ ਥੱਲੇ ਕਰਨ ਵਾਸਤੇ? ਹਾਂਜੀ, ਅਤੇ ਉਹ ਪਿਛਲੀ ਟਾਪ ਲੈਂਗ ਸਿਰਫ ਇਹਨੂੰ ਕੰਟਰੋਲ ਕਰਨ ਵਾਸਤੇ ਲਈ ਹੈ? ਅੱਛਾ ਅੱਛਾ, ਇੱਕ ਸਾਈਡ 'ਤੇ ਕਿੰਨੀਆਂ ਪਲੇਟਾਂ ਲੱਗੀਆਂ ਬਾਈ? 12 ਇੱਧਰ ਆ, 12 ਉੱਧਰ। ਅੱਛਾ, 12 24 ਇੱਕ ਸਾਈਡ 'ਤੇ, 24 ਇੱਕ ਸਾਈਡ 'ਤੇ, 48 ਪਲੇਟਾਂ। ਠੀਕ ਆ, ਅੱਛਾ ਜੀ ਇਹਦਾ ਸਿਸਟਮ ਜਿਹੜਾ ਬਣਾਇਆ ਹੋਇਆ ਨਾ, ਸਿਸਟਮ ਇਹ ਆ ਕਿ 12 ਪਲੇਟਾਂ ਜਿਹੜੀਆਂ ਵਾ ਉਹ ਅਲੱਗ ਤਾਂ ਬੰਦ ਹੁੰਦੀਆਂ, 12 ਫਿਰ ਅਲੱਗ ਤਾਂ ਬੰਦ ਹੁੰਦੀਆਂ, ਅਤੇ ਇਸੇ ਤਰ੍ਹਾਂ ਦੂਸਰੀ ਸਾਈਡ 'ਤੇ ਆ। ਆਹ ਦੇਖੋ ਇਹ ਜਿਹੜੀਆਂ ਨਾ 12 ਪਲੇਟਾਂ ਜਿਹੜੀਆਂ ਇੱਕ ਸਾਈਡ 'ਤੇ ਪਹਿਲੇ ਬੰਦ ਹੋਣੀਆਂ। ਬਿਹਤਰੀਨ ਸਿਸਟਮ ਬਣਾ ਦਿੱਤਾ ਜੀ, ਪਲੇਟਾਂ ਵੀ ਬਹੁਤ ਜ਼ਿਆਦਾ ਲਾਤੀਆਂ, ਮਾਸ਼ਾ ਅੱਲਾ ਕਿਆ ਬਾਤ ਹੈ। ₹385 ਟਰੈਕਟਰ ਆ ਜੀ ਅੱਗੇ ਟਰਾਲੀ 'ਤੇ, ਟਰਾਲੀ ਵੀ ਕਾਫੀ ਲੰਬਾਈ ਹਾਈਟ ਚੰਗੀ ਆ। ਲੇਵਲ ਰੱਖਣ ਵਾਸਤੇ ਨਾ ਇੱਕ ਸਾਈਡ ਇੱਧਰੋਂ ਬੰਦ ਕਰਾਂਗੇ, ਫਿਰ ਦੂਸਰੀ ਸਾਈਡ ਉੱਧਰੋਂ ਬੰਦ ਕਰਾਂਗੇ, ਫਿਰ ਇਹ ਜਿਹੜਾ ਨਾ ਬੈਲੈਂਸ ਇਹਦਾ ਬਰਾਬਰ ਰਹੇਗਾ। ਇਹ ਸਮਝ ਲਓ ਜੀ ਦੋਵਾਂ ਟਰਾਲੀਆਂ ਦੀ ਇੱਕ ਟਰਾਲੀ ਹੈ, ਜਿੱਥੇ ਦੋ ਟਰਾਲੀਆਂ ਜ਼ਰੂਰਤ ਪੈਂਦੀ ਹੈ ਉੱਥੇ ਇੱਕੋ ਟਰਾਲੀ ਦੇ ਵਿੱਚ ਸਾਰਾ ਸਿਸਟਮ ਜਿਹੜਾ ਨਾ। ਆ ਦੇਖੋ ਬੜੇ ਨਾ ਜ਼ਬਰਦਸਤ ਜੀ ਤਰੀਕੇ ਦੇ ਨਾਲ ਨਾ ਇਹਦਾ ਤਾਂ ਵਜ਼ਨ ਵੀ ਕਾਫੀ ਜ਼ਿਆਦਾ ਹੋਣਾ ਨਾ। ਤਿੰਨ ਸਾਈਡਾਂ ਬੰਦ ਹੋ ਗਈਆਂ ਜੀ, ਇੱਕ ਸਾਈਡ ਰਹਿ ਗਈ ਇਹਦੀ, ਅਤੇ
बस बस ठीक है। हाँ जी भैया तो इलैक्ट्रीशियन का भी काम करते सोलन ट्रालिया की इलैक्ट्रीशियन वगैरह सारा मुकम्मल ये करते दूसरा यह बनाते भी तैयार भी खुद ही करते हैं ट्रालिया। तो नदीम भाई अपना तुसी नंबर दस दौ अपना नाँ दसो अपनी जगह दसो कितने तुम ना तैयार कर दे अगर किसी दोस्त ने बनवानी हो तो थोड़ा रबता कर लेगा अपना। हाँ जी नदीम भाई अगर किसी ने दोस्त नूं पसंद आंदी है ट्राली तो थोड़े नाल राबता करेगा तो तुसी उन्हूं गाइड करना सही तरीके नाल। अच्छा जी इधरली साइड हुण मुकम्मल खोलांगे जबरदस्त हो गया 545 वाट की प्लेट यदा जी वजन भी बहुत ज्यादा होना ट्राली का। अच्छा जी एदियां तकरीबन चार लेना वा एक साइड ते कितनियां प्लेटां लदी भाई 12 इधर 12 उधर अच्छा 12 24 एक साइड ते 24 एक साइड ते 48 प्लेटां ठीक है। 385 ट्रैक्टर है जी अगे ट्राली ते ट्राली भी काफ़ी लंबाई हाइट चंगी है